ये मेरा ख्याल सामने गल है, गल बड़ा खूबसूरत था, गल है बड़े मसला जबरदस्त रंग है, ये भी इंसान है तो जिमें कि मैं जिक्र किए असा मैंने पे जलालपुर शहर क्योंकि दुकान वास्ते कोई शॉपिंग वगैरह करनी है, लैस वगैरह और समान वगैरह असं गिन गए भाई नाल भी हाल वाल करे सो जै किस टाइम यो चोला खत्म थी वे मामा जी साढ़े सात बजे अस्सलाम वालेकुम रहमतुल्लाहि व बरकातहू। मैं हां मोहम्मद अदनान और तुसा ने मेरा यूट्यूब चैनल गुलाब की उम्मीद करना अल्लाह के करम नाल अल्लाह के फजल नाल मैं भी ठीक हां और तुसा भी ठीक हो। सब तो पहले मेरे चैनल को सब्सक्राइब करे सो लाइक करे सो करने वीडियो स्टार्ट। दोस्तों आज की वीडियो बड़ी मज़ेदार है और बड़ी दिलचस्प है। टाइम तो पे पूरी फोन डू का मैं वीडियो स्टार्ट की थी। मैं इस टाइम जलालपुर पीरवाला के अंदर मौजूद हाँ क्योंकि जिम्मे कि तो पता है दुकान है जनरल स्टोर है तो उन्हें वास्ते कोई समान वगैरह भी गिनना पौधे तो असं भाई को रखने इन को समान वगैरह असं गिदे तो इन्होंने हाल वाल करे सो कितना सब भरी जनरल स्टोर का कम है। पता नहीं हिंसा ही मुंडे नवी दुकान ही बन गई माशाल्लाह दिखा दे डिजाइन जबरदस्त है। दू दुकान है ये दुकान दे गए ये दुकान दे गए। अस्सलाम वालेकुम। वालेकुम सलाम। हाँ मामा जी क्या हाल है? ठीक अल्लाह दी रहमत। तबीयत ठीक है? खैर खरीयत है। सुनाओ छोले छोले हैं ना? हाँ। अच्छा दे मामा ओके ये 50 रुपए दे। बिस्मिल्लाहिर्रहमानिर्रहीम। जे किस टाइम ये छोला खत्म थी वे मामा जी? 7:30 बजे। 7:30 बजे या माशाल्लाह ऐसे छोला मशहूर सलाद करने में सलाद वगैरह कोई नहीं यार मिलता कला में बंदा हाँ ₹50 चलो सही मेहरबानी पढ़ाई बड़े ना दिया हूँ देखो बाकी दिया हूँ वो चलो किन्हें ना हैं गुड़े कितना और जोन कावड़े खड़े से जनाब मामा जी कावड़े खड़े गुड नहीं आधे हर गाल ना पुछी कर रब नवाज क्यों जलील की दी वाली यार तू क्यों लोगों को बर्बाद कर की क्यों परेशान आ की दे है रब नवाज रब नवाज आ बिजली गए झूठ मारू सवेरे अच्छा तू पता क्या नहीं पता एम एन ए या एम पी ए कहीं हेल्प की थी हेल्प की थी तो बेने आ गए हां अच्छा की ने की हेल्प की थी बहन अच्छा अच्छा चलो चलो वाला ठीक है। चाह क्या जल्दी बेदरे चाह शा चाह ठीक है हैं ठीक है बाबा तेरा ठीक है ना खीर चोखा लग गया तेरा असे दूसरे लग गए देखो यार अब यो कोई तुम्हें चाय सेब दूसरे अभी क्या थी कर अच्छा माहौल चलो सुना सी मुशू साहब ठीक है खरिया ते खैर घरे थे जनाल चाह पी वहां वाह ठीक है खरिया ते डिजाइन देख उस्ताद जबरदस्त डिजाइन है
ਸਾ ਖੁਰਸ਼ੇਦ ਦੀ ਦੁਕਾਨ ਤੇ ਆ ਗਏ ਪਹੁੰਚਾ ਹੈ ਸਾ ਖੁਰਸ਼ੇਦ ਦੀ ਦੁਕਾਨ ਸਾ ਸ਼ੁਕਰ ਖਾ ਰਹੇ ਹਾਂ ਤਬੀਅਤ ਠੀਕ ਹੈ ਫਿੱਟ ਹੈ ਸੁਣਾ ਰੋਜ਼ਗਾਰ ਕਿਵੇਂ ਚੱਲਿਆ ਪਏ ਅਲਹਮਦੁਲਿਲਾ ਸ਼ੁਕਰ ਹੈ ਜਨਾਬ ਗੁਜ਼ਰ ਤੇ ਅੱਛਾ ਨਾ ਕੈਰੀ ਚਲਦੀ ਪਈ ਹੈ ਕੈਰੀ ਸੀ ਭੱਜਦੀ ਪਈ ਹੈ ਅੱਛਾ ਭੱਜਦੀ ਪਈ ਹੈ ਭੱਜਦੀ ਪਈ ਹੈ ਵਾਹ ਵਾਹ ਕੀ ਬਾਤ ਹੈ ਮਾਲਕ ਚਾਹੁੰਦੇ ਸੇ ਸਕੂਨ ਅੱਛਾ ਵੀ ਚਲੋ ਉੱਥੇ ਛੁੱਟੀ ਥੀ ਨੇ ਪਰ ਘਰ ਚਾਹੁੰਦੇ ਸੇ ਅੱਛਾ ਭਾਈ ਇਹ ਸਭ ਕਟੇ ਰੇੜੀ ਕਰਾ ਅੱਛਾ ਟਾਈਮ ਟੇਬਲ ਗਿਆ ਹੈ ਕੈਰੀ ਦਾ ਟੇਬਲ ਬਾਬਾ ਇਤੋਂ ਕੇ 7 ਵਜੇ ਨਿਕਲ ਤੂੰ ਹਾਂ ਉੱਥੇ ਅਗਰ ਪਹੁੰਚਦੇ ਤਾਂ ਕਰੀਬ 7:30 ਵਜੇ ਅੱਛਾ ਉੱਥੇ ਕਿਤੇ ਜਾ ਸੋ ਹਾਂ ਸਕੂਲ ਦਾ ਟਾਈਮ ਹੈ ਤਕਰੀਬ 8 ਵਜੇ ਦਾ ਅੱਛਾ ਪਰ ਉੱਥੋਂ ਕੇ ਤਕਰੀਬ 1:30 ਵਜੇ ਨਿਕਲ ਸੋ ਅੱਛਾ ਤਾਂ 2 ਵਜੇ ਪੁੱਛੋ ਇੱਥੇ 2:30 ਵਜੇ ਪੁੱਛਦੇ ਵਾਹ ਕਿਆ ਬਾਤ ਹੈ ਬਾਕੀ ਸਭ ਠੀਕ ਹੈ ਬਾਕੀ ਠੀਕ ਹੈ ਨਾ ਅਲਹਮਦੁਲਿਲਾ ਸਾਹਿਬ ਅੱਛਾ ਉਹ ਕਿਵੇਂ ਗਾਲ ਹੈ ਉਹ ਜਿਹੜਾ ਨਕੋਟੇ ਵਿੱਚ ਨਾ ਤੁਸਾਂ ਗਿਓ ਹੈ ਪਤਾ ਨਹੀਂ ਬਿਰੋਹੀ ਵਿੱਚ ਕਿਵੇਂ ਗਾਲ ਹੈ ਉਹ ਕਿੰਨਾ ਮਸ਼ਹੂਰ ਹੈ ਤੁਹਾਡੀ ਮਾਇਆ ਕਿਆ ਵੀ ਇਹ ਸਾਰਾ ਪੁਸਾਈ ਕਰਾਇਆ ਤੇ ਪਾਣੀ ਦੀ ਜ਼ਰੂਰਤ ਹੈ ਹਾਂ ਮੈਂ ਦਰਵਾਜ਼ਾ ਖੜਕਾਇਆ ਤੇ ਇੱਕ ਔਰਤ ਨੇ ਕਿਹਾ ਕਿ ਦੇਰ ਉਸ ਹਾਂ ਮੈਂ ਕੋਈ ਦੇਰ ਕਹੀ ਕੋਈ ਦੇਰ ਕਹ ਨਹੀਂ ਹਾਂ ਇਹ ਵਿਦਾਰਾ ਬਿੜਿਆ ਤੇ ਹੈ ਹਾਂ ਤੇ ਵੀ ਜਲਦੀ ਕਰ ਮੋਟਰ ਚਲਾਓ ਹਾਂ घर नी बहाना देखो गुड्डू गुड्डू घर क्यों नहीं बहा आज चल शाबाश फट फट ਮਲਾਮ ਮੋਤਰਮ ਕੀ ਹਾਲ ਹੈ ਅਲਹਮਦੁਲਿਲਾ ਠੀਕ ਠਾਕ ਹੈ ਰਿਆ ਤੇ ਅੱਲਾ ਸੋਹਣਾ ਜੀ ਰਾਮ ਤਬੀ ਠੀਕ ਹੈ ਫੇਟੀ ਦੇ ਬਿਲਕੁਲ ਠੀਕ ਠਾਕ ਚਾਹ ਬਦ ਕੇ ਗੋੜ ਕਿੰਦਾ ਬੇ ਜੀ ਜੀ ਕਾ ਇਹ ਸਬਜ਼ੀ ਵਗੈਰਾ ਵੀ ਚਾਹ ਕੋਈ ਆਈਟਮ ਕੋਨਾ ਵਧੇ ਸੋ ਤੱਕ ਦੇ ਕੋਈ ਮੈਂ ਕਹੀ ਹਾਂ ਤੂੰ ਜ਼ਿਆਦਾ ਕਿਉਂ ਚਾਹ ਮੈਂ ਕਹੀ ਹੈ ਜੋ ਮੈਂ ਕਹੀ ਤਾਂ ਤੂੰ ਜ਼ਿਆਦਾ ਸੇ ਅੱਛਾ ਜੀ ਜੀ ਮੈਂ ਗਈ ਜੀ ਜੋ ਜਾ ਕੋ ਸਵਾਲ ਪੂਰਾ ਨਹੀਂ ਕੀਤਾ ਅੱਛਾ ਤੇ ਹੁਕਮਰਾਨ ਨੇ ਕੋ ਕੀ ਪੈਗਾਮ ਦੇ ਸੋ ਹੁਕਮਰਾਨ ਨੇ ਪੈਗਾਮ ਦੇ ਸੋ ਕਿ ਆਪਣਾ ਖਰਚਾ ਘਟ ਕਰ ਦੇਵੇ ਹਾਂ ਤਾਂ ਇਨਸ਼ਾਅੱਲਾ ਹਾਲਾਤ ਕੁਝ ਨਾ ਕੁਝ ਮਾਮੂਲ ਤੇ ਆਵੇ ਸੋ ਹਾਂ ਆਪਣੇ ਖਰਚਾ ਘਟ ਕਰਨ ਦਵਲ ਮਹਿੰਗੀ ਕੰਮ ਦੇ ਦੇ ਹਾਂ ਕਾਫੀ ਫਰਕ ਪੋ ਸੀ ਲਾਜ਼ਮੀ ਅੱਛਾ ਇਹ ਬਗੈਰ ਤਾਂ ਕੁਝ ਆ ਰਿਹਾ ਕੋਈ ਕੀ ਬਾਤ ਠੀਕ ਹੈ ਮਿਹਰਬਾਨੀ ਮਾਮ ਜ਼ਫਰ ਆਦਾ ਤੇ ਹੁਕਮਰਾਨ ਨੇ ਕੋ ਪੈਗਾਮ ਦੇਣਾ ਪਏ ਆਪਣੇ ਖਰਚਾ ਕੰਮ ਕਰੋ ਤੇ ਮੈਂ ਗਈ ਨਾ ਕੁਛ ਨਾ ਕੁਛ ਨਾ ਕੰਟਰੋਲ ਥੀ ਵੈਸੇ ਜੀ ਦੋਸਤੋ ਜਿਵੇਂ ਕਿ ਮੈਂ ਜ਼ਿਕਰ ਕੀਤੇ ਮੈਂ ਦੋਸਤ ਨਾਲ ਹਾਲ ਵਾਲ ਕਰੇ ਨਾ ਔਰ ਦੁਕਾਨ ਦੇ ਬਾਰੇ ਪੁੱਛੂ ਕਿਆ ਸੁਰਤ ਹਾਲ ਜੀ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਜੀ ਮੋਹਤਰਮ ਕੀ ਹਾਲ ਹੈ ਠੀਕ ਹੋ ਪਾਕਾ ਕਰਮ ਆਪ ਸੁਣਾ ਆਪ ਕਿਸੇ ਅੱਲਾ ਦਾ ਕਰਮ ਖੈਰ ਖਰੀਆ ਤੇ ਸਨਸਰਾ ਕੀ ਬੁਲਾਏ ਕਿਉਂਕਿ ਸਮਾਂ ਜਾਵੇਗਾ ਠੀਕ ਕਰਿਆ ਤੇ ਨਾ ਤਬੀਅਤ ਠੀਕ ਹੈ ਅੱਲਾ ਦਾ ਕਰਮ ਤੁਸੀਂ ਠੀਕ ਹੈ ਅਲਹਮਦੁਲਿਲਾ ਆਪਣਾ ਤਾਰਫ ਕਰੇ ਸੋ ਨਾਂ ਕੀ ਹੈ ਔਰ ਕਿਸ ਜਗ੍ਹਾ ਤੇ ਮੌਜੂਦ ਹੈ ਮੇਰਾ ਨਾਂ ਅਮਰ ਫਰੀਦ ਹੈ ਮੇਰੀ ਦੁਕਾਨ ਦਾ ਨਾਂ ਚੰਦਾ ਲੈਸ ਸੈਂਟਰ ਮੁਹੱਲਾ ਸਦੀਕਿਆ ਜਲਾਲਪੁਰ ਪੀਰ ਵਾਲਾ ਮਾਸ਼ਾਅੱਲਾ ਨਜ਼ਰ ਬਾਤ ਕੀ ਬਾਤ ਅੱਛਾ ਇਹ ਲੈਸ ਦਾ ਕੰਮ ਇਹ ਤੁਹਾਡਾ ਮਾਸ਼ਾਅੱਲਾ ਬਹੁਤ ਅੱਛਾ ਕਾਰੋਬਾਰ ਹੈ ਕਿਹੜਾ ਤੂੰ ਸਟਾਰਟ ਕੀਤੇ ਵੇ ਇਹ ਕੰਮ ਲੈਸਾਂ ਦਾ ਔਰ ਕਿਵੇਂ ਸ਼ੌਂਕ ਤੇ ਤੁਹਾਨੂੰ ਇਹ ਮੇਰੇ ਕੋਲ ਤਕਰੀਬਨ 6 ਮਹੀਨੇ ਸੀ ਕਿ ਲੈਸਾਂ ਦੇ ਕੰਮ ਨੂੰ ਸਟਾਰਟ ਕੀਤੇ ਹੋਏ ਪਹਿਲੇ ਮੇਰੀ ਗਵਰਨਮੈਂਟ ਜੋਬ ਹੁੰਦੀ ਹੈ ਅਲਹਮਦੁਲਿਲਾ ਵੱਲ ਮੇਰਾ ਮਾਈਂਡ ਹੈ ਕਿ ਮੈਂ ਆਪਣਾ ਬਿਜ਼ਨਸ ਸਟਾਰਟ ਕਰਾਂ ਜੀ ਤੇ ਵੱਲ ਮੈਂ ਮਾਰਕੀਟ ਦੀ ਰੂਟੀਨ ਕੁਝ ਸਰਚ ਕੀਤੇ ਹਨ ਕਿ ਪ੍ਰੋਡਕਟ ਹੰਟਿੰਗ ਕੀਤੇ ਹਨ ਕਿ ਕਿਆ ਕੀਤਾ ਮੈਨੇ ਕਿਆ ਨਾ ਕੀਤਾ ਮੈਨੇ ਬਲਾ ਮੈਂ ਸ਼ਕੀਰ ਜੀ ਕੀ ਦਿਨ ਡੂਡੀ ਅਲਹਮਦੁਲਿਲਾ ਅੱਲਾ ਪਾਕ ਦਾ ਕਰਮ ਹੈ ਬਲਾ ਆਪਣਾ ਸੈਟਅਪ ਕੀਤਾ ਤੇ ਬਲਾ ਪਰਚੇਜ਼ਿੰਗ ਲਾਹੌਰ ਫੈਸਲਾਬਾਦ ਕਰਾਚੀ ਅਲਹਮਦੁਲਿਲਾ ਹੋਲਸੇਲ ਦਾ ਮਰਕਜ਼ ਹੈ ਸਾਰਾ ਮਾਸ਼ਾਅੱਲਾ ਕੀ ਬਾਤ ਹੈ ਅੱਛਾ ਜਿਹੜੇ ਤੁਹਾਡੇ ਕੋਲ ਕਸਟਮਰ ਆਉਂਦੇ ਹਨ ਉਹ ਹੀ ਤੂੰ ਖੁਸ਼ ਥੀ ਦੇ ਦਿੰਦੇ ਨੇ ਜਾਂ ਪਰੇਸ਼ਾਨ ਥੀ ਦੇ ਦਿੰਦੇ ਨੇ ਅਲਹਮਦੁਲਿਲਾ ਸਾ ਮੈਂ ਇਸ ਚੀਜ਼ ਨੂੰ ਬਿਹਤਰ ਜਾਣਦਾ ਮੈਂ ਬੀਬੀਏ ਦਾ ਸਟੂਡੈਂਟ ਰਹਿ ਗਿਆ ਬੀਬੀਏ ਮੇਰੇ ਡਿਗਰੀ ਹੋਲਡਰ ਤੇ ਮੇਰੀ ਸਪੈਸ਼ਲਾਈਜ਼ੇਸ਼ਨ ਵੀ ਮਾਰਕੀਟਿੰਗ ਹੈ ਮਾਸ਼ਾਅੱਲਾ ਤੇ ਮੈਂ ਬਿਹਤਰ ਜਾਣਦਾ ਕਿ ਕਸਟਮਰ ਕੋ ਕਿਵੇਂ ਸੈਟੀਸਫਾਈ ਕੀਤਾ ਬਿਲਕੁਲ ਅੱਛਾ ਡਿਸਕਾਊਂਟ ਵਗੈਰਾ ਵੀ ਕਰਨ ਦੇ ਵੇ ਜੀ ਜ਼ਰੂਰ ਲਾਜ਼ਮੀ ਅਸਾਂ ਜੋ ਆਏ ਬੈਠੇ ਹਾਂ ਤੁਹਾਡੇ ਕੋਲ ਤੁਹਾਡੀ
जी दोस्तों भाई नाल महाल वाल की डिस्कस की और दुकान का नाम वाला अपना दसा रहे चंदा लैस सेंटर मोहल्ला सदीकिया जलालपुर पीर वाला ना समझ आ गई दोस्तों आ गई थी तो इंशाल्लाह सुनना रसो मैं मजीद अगर विजिट करें मैं जिक्र किए समान वगैरह जो शैम्पू वगैरह भी क्रीम वगैरह गिर गए थे पैक थी गई शॉपर एक पता क्या है ये तो शैम्पू वगैरह है किरी क्रीम ब्लीच क्रीम मेरा ख्याल है क्या बात जबरदस्त जी दोस्तों भाई नाल महाल वाल किए तो बड़ा मज़ा आ गए अल्लाह पाक सलामत रखे और माशाल्लाह कस्टमर नाल भी बहुत अच्छे खिलाक रखे हैं तो मैं हूँ करे वीडियो का एंड वीडियो अच्छी लगी वीडियो पूरी वाच करे सो और मेरे चैनल को सबसक्राइब करे सो पाकिस्तान जिंदाबाद पाक फौज जिंदाबाद अपना ख्याल रखने जब तक के लिए अल्लाह हाफिज़।